हाँ जी, सत श्री अकाल दोस्तों, तुहाडा स्वागत है जी साडे यूट्यूब चैनल हरीका जॉब अलर्ट ते। दोस्तों जेकर तुसी चैनल नूं पहली बार विजिट कर रहे हो, चैनल नूं सबसक्राइब कर लो, बैल आइकन दबा लो हर नवीं अपडेट दे लई। ते दोस्तों ऑफिशियल अपडेट आ चुकी है SSB ਵੱਲੋਂ पंजाब पटवारी की 1152 पोस्टां ਦੇ ਲਈ कट ऑफ लिस्ट ਜਿਹੜੀ जारी हो चुकी है। तो डिटेल आ चुकी है कि किहड़े कैंਡੀਡੇਟ ਹੁਣ ਜਾਣਗੇ स्टेज 2 एग्जामिनेशन वास्ते। 10 गुणा कैंਡੀਡੇਟ ਜਿਹੜੇ शॉर्टलिस्ट ਕੀਤੇ ਇਹਨਾਂ ਨੇ कैटेगरी वाइज। तो ਹੁਣ ਤੁਸੀਂ नोट कर लो ਤੁਹਾਡੇ मार्क्स किन्ने आ। ਜੇ ਤੁਸੀਂ ਜਨਰਲ ਕੈਟੇਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਤੁਹਾਡੇ 65.25 ਮਾਰਕਸ ਹੈਗੇ ਆ, ਜਾਂ ਫਿਰ ਇਸ ਤੋਂ ਉੱਪਰ ਹੈ ਤਾਂ ਤੁਸੀਂ ਪੇਪਰ 2 ਲਈ ਜਾਣਾ। ਠੀਕ ਹੈ, ਹੁਣ ਜਿੰਨੇ ਜਿੰਨੇ ਮੈਂ ਮਾਰਕਸ ਦੱਸ ਰਿਹਾ ਉਨੇ ਮਾਰਕਸ ਆ ਤੁਹਾਡੇ, ਜਾਂ ਫਿਰ ਉਸ ਤੋਂ ਉੱਪਰ ਹੈ ਤਾਂ ਤੁਸੀਂ ਐਲੀਜੀਬਲ ਹੋ ਪੇਪਰ 2 ਲਈ। ਜਨਰਲ EWS 62, SC M&B 48, SCRO 62.25, BC 67.25, एक्स सर्विसमैन जनरल सैल्फ एंड डिपेंडेंट 48, SC M&B एक्स सर्विसमैन सैल्फ एंड डिपेंडेंट 48, SCRO सैल्फ एंड डिपेंडेंट 48 ਤੇ एक्स सर्विसमैन BC सैल्फ एंड डिपेंडेंट 48। ਤਾਂ ਇਹ ਕੱਟ ਆਫ ਗਈ ਹੈ ਜੀ। ਫਿਜ਼ੀਕਲੀ ਹੈਂਡੀਕੈਪ ਦੀ ਜਿਹੜੀ ਕੱਟ ਆਫ ਗਈ ਹੈ OH ਦੀ 48, VH ਦੀ 58.25, ਹੀਅਰਿੰਗ ਹੈਂਡੀਕੈਪਡ ਦੀ 48, ਮੈਂਟਲ ਇਲਨੈਸ ਦੀ 48। ਸਪੋਰਟਸ ਪਰਸਨ ਦੀ ਜੇ ਗੱਲ ਕਰੀਏ, ਜਨਰਲ ਦੀ 48, SC M&B 48, SCRO 48 ਤੇ ਫਰੀडम फाइटर ਦੀ ਵੀ ਜਿਹੜੀ 48 ਕੱਟ ਆਫ ਜਿਹੜੀ ਇਹ ਗਈ ਆ। ਤੇ ਇਹਦੇ ਨਾਲ ਇਹਨਾਂ ਨੇ ਦੱਸਿਆ ਕਿ ਉਕਤ ਸਾਰਨੀ ਵਿੱਚ ਕੈਟੇਗਰੀਆਂ ਦੇ ਸਾਹਮਣੇ ਦਰਸਾਏ ਅਨੁਸਾਰ ਪਹਿਲੇ ਚਰਨ ਦੀ ਪ੍ਰੀਖਿਆ ਵਿੱਚੋਂ ਪ੍ਰਾਪਤ ਅੰਕ ਇਸ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਦੀ ਦੂਜੇ ਚਰਨ ਦੀ ਪ੍ਰੀਖਿਆ ਲਈ ਜਾਵੇਗੀ। ਠੀਕ ਆ, ਜੇ ਤੁਸੀਂ ਇੰਨੇ ਨੰਬਰ ਲਏ ਆ ਜਾਂ ਫਿਰ ਇਸ ਤੋਂ ਵੱਧ ਲਏ ਆ। ਠੀਕ ਆ, ਤੇ ਉਮੀਦਵਾਰਾਂ ਨੂੰ ਪਹਿਲਾਂ ਜਾਰੀ ਰਜਿਸਟ੍ਰੇਸ਼ਨ ਨੰਬਰ ਦੇ ਵਿਰੁੱਧ ਹੀ ਰੋਲ ਨੰਬਰ ਜਾਰੀ ਕੀਤਾ ਜਾਵੇਗਾ। ਸੰਬੰਧਤ ਨੋਟ ਕਰਨ ਤੇ ਇਹਦੇ ਜਲਦ ਹੀ ਤੁਹਾਨੂੰ ਰੋਲ ਨੰਬਰ ਵੀ ਦੇਖਣ ਨੂੰ ਮਿਲ ਸਕਦੇ ਨੇ 2-4 ਦਿਨਾਂ ਦੇ ਵਿੱਚ। ਤੇ ਸਾਡੇ ਵੱਲੋਂ ਆਲ ਦੀ ਬੈਸਟ ਆ ਜਿਹੜੇ ਕੈਂਡੀਡੇਟਸ ਨੇ ਐਗਜ਼ਾਮ ਫਸਟ ਸਟੇਜ ਦਾ ਐਗਜ਼ਾਮ ਕਲੀਅਰ ਕੀਤਾ। ਤੇ ਆਲ ਦੀ ਬੈਸਟ। ਬਾਕੀ ਅਪਡੇਟਸ ਵੀ ਸਾਡੇ ਨਾਲ ਜੁੜੇ ਰਹੋ, ਬਣੇ ਰਹੋ। ਤੇ ਅਫੀਸ਼ੀਅਲ ਅਪਡੇਟ ਹੈ ਸਾਈਟ ਤੇ ਆ ਚੁੱਕਿਆ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।